ਦੀ ਇੱਕ ਜੀਬ ਕਾਲੀ ਹੋਵੇ ਨੀ ਸਪੀਡ 40 ਬੀਟ ਇੰਟੈਂਸ ਵਾਲੀ ਫੇਰ ਗਮ ਸੈਟ ਆ Hey guys, welcome back to our channel. जिन्हें मैं पंजाब डेली वेक्स्टर मैं थोड़े दोस्त में सिंग सो टुडे वी आर गोना रिएक्ट अ वीडियो कैदी नंबर 804 इमरान खान को ट्रिब्यूट देती हुई एक वीडियो है लेकिन इमरान खान से यार इदा दीडियोज बन रही कि लिटरली कैदी नंबर 804 मूवी का टाइटल लगन दिया कि एक प्रोपर मूवी बन सकती है ये हैं हाँ हूँ ठीक है थोड़ा जहा बैटरी वो लो है पर फिर भी चलो थोड़ा थोड़ा कलर जहाँ देखने मिल ही जाना सो वीडियो यार देखते हैं आप अपने चैनल पर तुम अपने चैनल में करो सबसक्राइब सो ये जी वीडियो है इस चैनल तो ही है तो जाके बाई का चैनल भी चैक जरूर कर लो शुरू कर दें आज 14 अगस्त 1947 ये रेडियो पाकिस्तान लाहौर आपको पाकिस्तान मुबारक मेरे पाकिस्तानी किसी सूरत घरों में डर के बैठना नहीं चाहिए जितना मैं कर सकता था मैंने किया मैंने किसी पे एहसान नहीं किया मैं चाहता हूँ कि मेरी नौजवानों को सबको बताओ कि हम हैं क्या ये क्यों जिस कौम के बनने के बाद नारा था कि पाकिस्तान का मतलब क्या ला इलाहा इल्लल्लाह देखो तुम्हारी जमहूरियत का जनाजा निकल रहा है सुनो आपने सबने सुनाओ देखो तुम्हारी जमहूरियत का जनाजा निकल रहा है मेरा ये ईमान है कि मौत बेहतर है गुलामी से इससे बेहतर है मर जाओ गुलामी कोई इकबाल का एक शेर है कि है जुर्म ज़ईफ़ी की सजा मर्ग मफाजा मुज़दली की सजा ही मौत यू डू नॉट लेट द फियर ऑफ डेथ कम इन द वे ऑफ व्हाट यू बिलीव इज योर मिशन मौत बिस्तर पे भी आ जाया करती है सही है लोग डट के रहते हैं उनको तारीख जरा जिंदा रखा करती है वाह इन चोरों की इन डाकुओं के नीचे अगर जिंदगी गुजारनी पड़े ना इनकी गुलामी करनी पड़े मैं अल्लाह से दुआ करता हूँ इसे बेहतर है कि मुझे ऊपर ले जाए मैं गुलाम मुल्क में पैदा जरूर हुआ लेकिन मेरे दिल ने गुलामी ना कभी कबूल की है और ना कभी करेगा जब तक यार इन्होंने देखो इतिहास तो रचे जिहड़े एडे वड्डे जलसे किए है वह मैं लगता पाकिस्तान दे पूरी हिस्टरी दे विच कोई इदां दे जलसे शायद पहला किसी पोलीटिकल लीडर ने नहीं किए होने तो जी कि इन्हां दी फैन फॉलोइंग है वह बहुत जबरदस्त है हर उम्र का जो इंसान है वो इन्हां दा फैन है आपका कप्तान खौफजदा नहीं तो आपको किसी से डर है गुलाम सिर्फ हम अपने अल्लाह के और उसके बाद उसके हबीब नबी सल्लल्लाहु अलैहि वसल्लम के गुलाम हम किसी को हम किसी के सामने नहीं झुकते सही है यार कि ला इलाहा इल्लल्लाह कामयाब वो होता है जो बड़ी सोच बड़ी ख्वाब रखता है और उसके बाद हार नहीं मानता अपने से वादा करें कि या मैं कामयाब होकर या मैं मर जाऊंगा लेकिन मैंने हार नहीं माननी ये जिंदगी में जब आप करेंगे कोई किसी को शिकस्त नहीं दे सकता जब वो ये फैसला कर लेता है कि या कामयाब होऊंगा या मैं मर जाऊंगा जेलों में डालो जेलों से निकल के फिर सर पर ले आएंगे हार नहीं मानता उनको कोई हरा नहीं सकता बहुत वड्डा दावा भाई कहिंदे जेलां च सिट्टो जेलां च जाके फिर वापस सड़क ते ही आवांगे कर बड़ी खूब दी यानी वो अकेला निजाम से लड़ा माफिया से लड़ा मीडिया से लड़ा बदतरीन प्रोपेगेंडा का उसने मुकाबला किया सही है मुझे अपनी जान से ज्यादा मुझे पाकिस्तान की आजादी की फिक्र है मेरा ईमान है कि जब तक अल्लाह फैसला नहीं करता इंसान दुनिया से नहीं जाता क्योंकि मेरा अल्लाह बेईमान है मैं समझता हूँ कि अल्लाह के सिवा कोई खुदा नहीं है मैं मानता हूँ जिंदगी और मौत उसके हाथ में है मैं मानता हूँ कि अल्लाह के अलावा कोई मुझे जलील नहीं कर सकता हमारा जीना मरना इसके मुल्क में अच्छा मैंने लगता ना कि ये चीज़ा शायद ता ही आ सकती जेकर तुम मतलब अपने धर्म च भी पक्के हो है ना
ਇਹਨਾਂ ਦੇ ਮੈਂ ਜਲਸੇ ਦੀਆਂ ਦੋ ਤਿੰਨ ਸਪੀਚਾਂ ਸੁਣੀਆਂ ਅਤੇ ਇਹ ਹਮੇਸ਼ਾ ਮਤਲਬ ਇਸਲਾਮ ਨੂੰ ਅੱਗੇ ਰੱਖਦੇ ਆ ਅਤੇ ਇਹ ਤੋਂ ਇੱਕ ਪਤਾ ਲੱਗਦਾ ਕਿ ਇਹ ਚੰਗੇ ਇਨਸਾਨ ਹੈ। ਮੈਨੂੰ ਕਈ ਜਣੇ ਕਹਿੰਦੇ ਕਿ ਤੁਸੀਂ ਇਹਨਾਂ ਨੂੰ ਸਪੋਰਟ ਕਰਦੇ ਹੋ। ਦੇਖੋ ਮੈਂ ਇਹਨਾਂ ਦੇ ਕੰਮ ਨੂੰ ਸਪੋਰਟ ਕਰਦਾ ਜਿਹੜੇ ਇਹਨਾਂ ਨੇ ਕੰਮ ਕੀਤੇ ਆ ਸਾਡੇ ਸਿੱਖਾਂ ਲਈ, ਇਹਨਾਂ ਨੇ ਰਾਹ ਖੋਲਿਆ ਕਰਤਾਰਪੁਰ ਸਾਹਿਬ ਦਾ, ਠੀਕ ਹੈ, ਅਤੇ ਜਾਂ ਇਹ ਇਨਸਾਨੀਅਤ ਦੇ ਨਾਤੇ ਇਹਨਾਂ ਨੇ ਕਈ ਕੈਂਸਰ ਹੋਸਪਿਟਲਸ ਬਣਾਏ ਅਤੇ ਹੋਰ ਇੱਦਾਂ ਦੇ ਕੰਮ ਕੀਤੇ ਆ। ਮਤਲਬ ਸ਼ਾਇਦ ਮੇਰੇ ਖਿਆਲ ਪਾਕਿਸਤਾਨ ਦੀ ਇਕਲੌਤੀ ਉਮੀਦ ਇਹੀ ਹੈ, ਸਾਨੂੰ ਇੰਡੀਅਨਸ ਨੂੰ ਵੀ ਇਹੀ ਲੱਗਦਾ। ਬਾਕੀ ਦੇਖੋ and we will fight. it will have consequences for the world, because I'm warning you, it's not a threat, it's a fear, worry that where are we headed। इस दिवाली स्मार्ट बनो और स्मार्ट टेक चुनो। दिवाली विद मी टेक्सास स्मार्ट। दिवाली आई नहीं, एड शुरू हो गया। यस टू अ सॉफ्टवेयर डेवलपमेंट जॉब आउटसाइड इंडिया। चलो कभी आशिकर कभी परशुबर, कभी उनके दर कभी दर बदर, हमें आशिकी तेरा शुक्रिया, मैं कहां कहां से गुजर गया, कभी रास्तों में तन्हा, कभी हूँ वरूद सहरा, मैं जुनून का हम सफर हूँ, मेरा कोई घर नहीं। कुरान में कहता है कि मैं तुम्हारे ईमान को बार बार मुश्किलों से आजमाऊंगा। क्यों मुश्किलें देता है? हमारी बेहतरी के लिए। मैं आज तक सफर में हूँ, इसे दिमाग पर उतरेंगी मंजिलें मेरे कदमों की। अल्लाह ताला ने पाकिस्तान पे तोहफा दिया। मदीना की रियासत के अंदर हजरत उमर जैसे एक अजीम लीडर को आम आदमी खड़ा होकर पूछता है कि किधर से आप लिए पैसा या जो अपने कपड़े पहने हुए। अच्छा, था हजरत उमर ने ये नहीं कहा कि तुम्हारी मिजाल है मेरे से पूछो। हजरत उमर ने जवाब दिया, लीडर जवाब देता। पाकिस्तान का शहरी, पाकिस्तान का मालिक, जमीन सही है, ये लोग मेरे हैं, इसके हुक्मरान मेरे मुकर्रर करदा, और मुझे जवाब दे। मैं अहद करता हूँ कि मैं हर उस शख्स या इदारा वा अंदरूनी या बैरूनी जो इस मुल्क के खिलाफ काम करेगा या इसके कानून को तोड़ेगा, उसके खिलाफ बिला बिरादरी जबान और मजहब की तमीज के अपनी पूरी कुव्वत इस्तेमाल करूंगा, क्योंकि मैं पाकिस्तान का शहरी, इसका मालिक, इसकी बका का हतमी जामिन हूँ। पाकिस्तान पाइंदाबाद, तेरा मेरा रिश्ता क्या। क्या बात है भाई,
ਜਿਹੜੇ ਵੀ ਬੰਦੇ ਨੇ ਆਹ ਵੀਡੀਓ ਬਣਾਈ ਹੈ ਨਾ, ਵਾਹ ਕਮਾਲ ਵੀਡੀਓ ਬਣਾਈ ਹੈ ਯਾਰ, ਵਾਹ ਕਮਾਲ, ਸੀਰੀਅਸਲੀ 8 ਮਿੰਟ ਦੇ ਕਰੀਬ ਦੀ ਵੀਡੀਓ, 8 ਮਿੰਟ ਦੀ, ਅਤੇ ਇੰਨੀ ਜ਼ਬਰਦਸਤ ਬਣਾਈ ਹੈ। ਇਮਰਾਨ ਖਾਨ ਹੁਣ ਜੇਲ੍ਹ ਵਿੱਚ ਹੈ, ਪਿੱਛੇ ਜੇ ਆਈ ਥਿੰਕ ਮਹੀਨਾ ਕੁ ਪਹਿਲਾਂ, ਸ਼ਾਇਦ ਡੇਢ ਕੁ ਮਹੀਨਾ ਪਹਿਲਾਂ, ਮਹੀਨਾ ਕੁ ਪਹਿਲਾਂ ਮੇ ਬੀ, ਅਤੇ ਉਹ ਉਸ ਕੇਸ 'ਚੋਂ ਬਰੀ ਹੋ ਗਏ ਸੀ ਜਿਸ ਕੇਸ 'ਚੋਂ ਪਹਿਲਾਂ ਜੇਲ੍ਹ ਵਿੱਚ ਗਏ ਸੀਗੇ, ਐਂਡ ਆਫਟਰ ਦੈਟ ਉਹ ਇੱਕ ਨਵੇਂ ਕੇਸ ਦੇ ਵਿੱਚ ਉਹਨਾਂ ਨੂੰ ਦੁਬਾਰਾ ਜੇਲ੍ਹ ਹੋ ਗਈ। ਸੋ ਦੇਖੋ ਅੱਗੇ ਕੀ ਹੁੰਦਾ ਉਹਦੇ ਬਾਰੇ ਹੁਣ ਆਪਾਂ ਕੁਛ ਨਹੀਂ ਕਹਿ ਸਕਦੇ। ਦੇਖੋ ਜੇਕਰ ਤਾਂ ਦੇਖੋ ਜਿਵੇਂ ਹੁਣ ਆਪਾਂ ਕਹਿੰਦੇ ਹੁੰਦੇ ਕਿ ਜਿਹਦੀ ਸਰਕਾਰ ਹੈ ਉਹਦੇ ਹੱਥ 'ਚ ਹੀ ਸਾਰੀ ਪਾਵਰ ਹੁੰਦੀ ਹੈ ਨਾ, ਅਤੇ ਦੇਖੋ ਕਰਪਸ਼ਨ ਵੀ ਅੱਜ ਕੱਲ੍ਹ ਬਹੁਤ ਹੈ। ਹੁਣ ਐਜ਼ ਅ ਇੰਡੀਅਨ ਸਾਨੂੰ ਨਹੀਂ ਪਤਾ ਕਿ ਉੱਧਰ ਕੀ ਹਿਸਾਬ ਕਿਤਾਬ ਆ ਜਾਂ ਕੌਣ ਕਿੰਨਾ ਸੱਚਾ ਕੌਣ ਕਿੰਨਾ ਝੂਠਾ, ਲੇਕਿਨ ਜਦੋਂ ਆਪਣੀਆਂ ਵੀਡੀਓਜ਼ ਦੇ ਥੱਲੇ ਕਮੈਂਟਸ ਆਉਂਦੇ ਆ ਨਾ ਤੁਹਾਡੇ, ਤਾਂ ਪਤਾ ਲੱਗਦਾ ਕਿ ਹਾਂ ਇਮਰਾਨ ਖਾਨ ਨੂੰ ਤੁਸੀਂ ਸਾਰੇ ਬੇਕਸੂਰ ਮੰਨਦੇ ਹੋ, ਐਂਡ ਮਤਲਬ ਉਹਨੂੰ ਤਾਂ ਇੱਦਾਂ ਹੀ ਜੇਲ੍ਹ ਵਿੱਚ ਝੂਠੇ ਕੇਸਾਂ ਦੇ ਵਿੱਚ ਪਾਇਆ ਹੋਇਆ। ਦੇਖੋ ਬਈ ਕੁਛ ਵੀ ਹੋ ਸਕਦਾ, ਪੋਲੀਟਿਕਸ ਜਿਹੜੀ ਚੀਜ਼ ਹੈ ਨਾ ਉਹ ਬਹੁਤ ਖਤਰਨਾਕ ਚੀਜ਼ ਹੈ। ਨਵਜੋਤ ਸਿੰਘ ਸਿੱਧੂ ਜਿਹੜੇ ਇਹਨਾਂ ਦੇ ਦੋਸਤ ਹੀ ਨੇ, ਠੀਕ ਹੈ, ਅਤੇ ਉਹ ਜਿਨ੍ਹਾਂ ਦੇ ਜ਼ਰੀਏ ਮਤਲਬ ਕਰਤਾਰਪੁਰ ਕੋਰੀਡੋਰ ਦੀ ਗੱਲ ਚੱਲੀ, ਸਾਰਾ ਕੁਛ ਅੱਗੇ ਹੋਇਆ ਹੈ ਨਾ, ਉਹ ਇੱਕ 20-23 ਸਾਲ ਪੁਰਾਣੇ ਕੇਸ ਦੇ ਵਿੱਚ 1 ਸਾਲ ਦੀ ਸਜ਼ਾ ਕੱਟ ਕੇ ਆਏ ਹੈ ਜੇਲ੍ਹ ਦੇ ਵਿੱਚ, ਠੀਕ ਹੈ। ਅਤੇ ਹੁਣ ਇੱਦਾਂ ਦੀਆਂ ਚੀਜ਼ਾਂ, ਕਿਉਂਕਿ ਜਿਹੜੇ ਪੋਲੀਟਿਕਸ ਦੇ ਲੀਡਰ ਹੁੰਦੇ ਆ ਨਾ ਉਹਨਾਂ ਦਾ ਕੁਛ ਨਹੀਂ ਪਤਾ, ਆਪਾਂ ਨੂੰ ਇੱਕ ਆਮ ਇਨਸਾਨ ਨਹੀਂ ਪਤਾ ਕਰ ਸਕਦੇ, ਕਿਉਂਕਿ ਜੋ ਸਾਹਮਣੇ ਆਪਾਂ ਨੂੰ ਦੇਖ ਰਿਹਾ ਆਪਾਂ ਉਹ 'ਤੇ ਯਕੀਨ ਕਰਨਾ। ਅਤੇ ਪਰ ਜੋ ਤੁਹਾਡੇ ਕਮੈਂਟਸ ਆਉਂਦੇ ਆ ਤੁਸੀਂ ਦੱਸਦੇ ਹੋ, ਤਾਂ ਫਿਰ ਲੱਗਦਾ ਕਿ ਹਾਂ ਵਾਕਈ ਇਮਰਾਨ ਖਾਨ ਹੋ ਸਕਦਾ ਬੇਕਸੂਰ ਹੋਣ। ਅਤੇ ਹੁਣ ਦੇਖੋ ਇੱਕ ਉਮੀਦ, ਜਿਵੇਂ ਮੈਂ ਤੁਹਾਨੂੰ ਅੱਗੇ ਕਿਹਾ ਸੀਗਾ ਕਿ ਸਾਨੂੰ ਐਜ਼ ਆ ਇੰਡੀਅਨ ਇੱਕ ਤਾਂ ਇਹੀ ਲੱਗਦਾ ਕਿ ਜੇਕਰ ਇਮਰਾਨ ਖਾਨ ਆਉਂਦਾ ਤਾਂ ਪਾਕਿਸਤਾਨ ਦੀ ਡਿਵੈਲਪਮੈਂਟ ਕਾਫੀ ਵਧੀਆ ਹੋ ਸਕਦੀ ਹੈ, ਕਿਉਂਕਿ ਇੱਕ ਇਰਾਦਾ ਇੱਕ ਡੈਡੀਕੇਸ਼ਨ ਜਿਹੜੀ ਆ ਉਹ ਉਹਨਾਂ ਦੀਆਂ ਸਪੀਚਾਂ ਦੇ ਵਿੱਚ ਦਿਖਦੀ ਹੈ, ਐਂਡ ਉਹਨਾਂ ਦੇ ਕੰਮ ਦੇ ਵੀ ਦਿਖੀ ਹੈ। ਨੋ ਡਾਊਟ ਇਸ ਸਮੇਂ ਦੀਆਂ ਸਰਕਾਰਾਂ ਵੀ ਕੰਮ ਕਰਦੀਆਂ, ਪਰ ਉਹ ਇੱਕ ਜਿਵੇਂ ਹੁੰਦਾ ਨਾ ਇੱਕ ਕਨੈਕਸ਼ਨ ਜਿਵੇਂ ਇਹਨਾਂ ਨੇ ਬਿਲਡ ਕੀਤਾ ਆਈ ਥਿੰਕ ਲੋਕਾਂ ਦੇ ਨਾਲ, ਕਿਉਂਕਿ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਇਹਨਾਂ ਦੇ ਜਲਸਿਆਂ ਦੇ ਵਿੱਚ ਪਹੁੰਚੇ ਸੀ, ਐਂਡ ਲੇਡੀਜ਼ ਵੀ ਪਹੁੰਚੀਆਂ ਸੀ, ਐਂਡ ਇਹ ਪਾਕਿਸਤਾਨ ਦੀ ਹਿਸਟਰੀ 'ਚ ਪਹਿਲੀ ਵਾਰੀ ਹੋਇਆ ਕਿ ਜਿਹੜੀਆਂ ਲੇਡੀਜ਼ ਹੈ ਉਹ ਵੀ ਕਿਸੇ ਜਲਸੇ ਦੇ ਵਿੱਚ ਇੱਦਾਂ ਸ਼ਿਰਕਤ ਕਰ ਰਹੀਆਂ ਖੁੱਲ੍ਹੇ ਤੌਰ 'ਤੇ, ਹੈ ਨਾ, ਉਹਨਾਂ ਨੂੰ ਸਪੋਰਟ ਕਰ ਰਹੀਆਂ ਘਰਾਂ 'ਚੋਂ ਬਾਹਰ ਨਿਕਲੀਆਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ, ਤਾਂ ਮੇਰੇ ਖਿਆਲ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਯਾਰ, ਅਤੇ ਟੇਬਲ ਟੋਕ ਕਰੋ ਜਾਂ ਜੋ ਵੀ ਕਰੋ, ਮਤਲਬ ਸਹਿਮਤੀ ਹੋਣੀ ਚਾਹੀਦੀ ਹੈ। ਵੈਸੇ ਤਾਂ ਆਪਣੇ ਦੇਸ਼ਾਂ ਦੇ ਵਿੱਚ ਨਾ ਪੋਲੀਟਿਕਸ ਦੇ ਬੜੇ ਗੰਦੇ ਹਾਲਾਤ ਹੈ, ਮਤਲਬ ਅਪੋਜ਼ਿਟ ਇੰਨੀ ਜ਼ਿਆਦਾ ਹੋ ਜਾਂਦੇ ਨਾ ਕਿ ਇਸ ਕਦਰ ਤੱਕ ਗਿਰ ਜਾਂਦੇ ਹੈ ਕਿ ਇੱਕ ਦੂਜੇ ਦੇ ਕਰੈਕਟਰ ਨੂੰ ਤਾਂ ਕੀ ਪਰਿਵਾਰ ਨੂੰ ਅਤੇ ਹੋਰ ਪਤਾ ਨਹੀਂ ਕਿਸ ਕਿਸ ਚੀਜ਼ ਨੂੰ ਟਾਰਗੇਟ ਕੀਤਾ ਜਾਂਦਾ। ਮੇਰੇ ਖਿਆਲ ਦੇ ਵਿੱਚ ਪੋਲੀਟਿਕਸ ਚੀਜ਼ ਹੀ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਦੋ ਪਾਰਟੀਆਂ ਨੂੰ ਨਾਮਜ਼ਦ ਕਰੋ, ਐਂਡ ਇੱਕ ਪਾਰਟੀ 5 ਸਾਲਾਂ ਦੇ ਲਈ, ਅਤੇ ਫਿਰ ਉਹ 5 ਸਾਲਾਂ ਦੇ ਲਈ ਹੈ, ਅਤੇ ਉਸ ਤੋਂ ਬਾਅਦ ਉਹ ਸੇਮ ਪਾਰਟੀ ਕੰਮ ਨਹੀਂ ਕਰ ਸਕਦੀ, ਫਿਰ ਅਗਲੀ ਪਾਰਟੀ ਨੂੰ ਮੌਕਾ ਦਿਓ 5 ਸਾਲਾਂ ਦਾ। ਲੇਕਿਨ ਨਹੀਂ, ਸਾਡੇ ਤਾਂ ਭਰਾਵਾ ਪੰਜਾਬ ਦੇ ਵਿੱਚ ਪਿਛਲੇ 75 ਸਾਲਾਂ ਤੋਂ 2 ਹੀ ਪਾਰਟੀਆਂ ਸੀ, ਠੀਕ ਹੈ, ਅਕਾਲੀ ਦਲ ਅਤੇ ਇੱਕ ਕਾਂਗਰਸ, ਅਤੇ ਹੁਣ ਕੀ ਹੋਇਆ, ਹੁਣ ਆਮ ਆਦਮੀ ਪਾਰਟੀ ਆਈ ਹੈ, ਅਤੇ ਪੰਜਾਬ ਵਿੱਚ ਕਾਫੀ ਸਾਰੇ ਬਦਲਾਵ ਦੇਖਣ ਨੂੰ ਵੀ ਮਿਲੇ ਹੈ, ਅਤੇ ਪਰ ਇਹਨਾਂ ਨੇ ਵੀ ਬਹੁਤ ਗਲਤੀਆਂ ਕੀਤੀਆਂ। ਦੇਖੋ ਪੋਲੀਟਿਕਸ ਦੇ ਵਿੱਚ ਯਾਰ ਇਹੀ ਹੁੰਦਾ ਕਿ ਜਿਹੜੇ ਪਹਿਲਾਂ ਵਾਅਦੇ ਕੀਤੇ ਜਾਂਦੇ ਆ ਅਤੇ ਬਾਅਦ ਵਿੱਚ ਉਹ ਫਿਰ ਸਾਰੇ ਭੁੱਲ ਜਾਂਦੇ ਆ, ਹੈ, ਇਹ ਹੈ ਹੀ ਪੋਲੀਟਿਕਸ ਇੱਦਾਂ ਦੀ ਚੀਜ਼ ਹੈ। ਰਾਜਨੀਤੀ ਕਹਿੰਦੇ ਕਿਹਨੂੰ ਹੈ, ਰਾਜਨੀਤੀ, ਠੀਕ ਹੈ। ਸੋ ਜਿਹਦੀ ਨੀਤੀ ਹੋਏਗੀ ਰਾਜ ਕਰਨ ਦੀ, ਅਤੇ ਉਹਨੇ ਬਈ ਪਤਾ ਨਹੀਂ ਕਿਹੋ ਜਿਹੀਆਂ ਸਕੀਮਾਂ ਲਾ ਲਾ ਕੇ ਰਾਜ ਕਰ ਲੈਣਾ। ਐਨੀਵੇਜ਼ ਗਾਈਸ, ਤੁਹਾਡੇ ਕੋਲ ਕੀ ਅਪਡੇਟ ਆ ਇਮਰਾਨ ਖਾਨ ਨੂੰ ਲੈ ਕੇ, ਮੈਨੂੰ ਦੱਸਿਓ। ਕੈਦੀ ਨੰਬਰ 804 ਵੀਡੀਓ ਨੂੰ ਸ਼ੇਅਰ ਕਰਿਓ, ਬਣਾਉਣ ਵਾਲੇ ਨੇ ਕਾਫੀ ਮਿਹਨਤ ਕੀਤੀ ਹੈ, ਕਾਫੀ ਸਾਰੇ ਡਾਇਲੋਗਸ, ਸ਼ੇਅਰ ਸ਼ਾਇਰੀ ਅਤੇ ਹੂਟਿੰਗ ਹੋ ਰਹੀ ਹੈ, ਜਿਹੜੇ ਜਲਸਿਆਂ ਦੀਆਂ ਪਿਕਸ, ਮਤਲਬ ਕਾਫੀ ਮਿਹਨਤ ਕੀਤੀ ਲੱਗਦੀ ਹੈ। ਸੋ ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਕਰਿਓ, ਅਤੇ ਆਪਣਾ ਚੈਨਲ ਹੈ ਇੱਕ ਪੰਜਾਬੀ ਰੀਅਲ ਟੀਵੀ ਕਲਿਪਸ, ਠੀਕ ਹੈ, ਉਹ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਆਈ ਬਟਨ ਦੇ ਵਿੱਚ ਤੁਹਾਨੂੰ ਉਹਦਾ ਲਿੰਕ ਮਿਲ ਜੂਗਾ, ਉਹਨੂੰ ਜਾ ਕੇ ਚੈੱਕ ਕਰ ਲਿਓ, ਕਿਉਂਕਿ ਆਪਣੇ ਇਸ ਮੇਨ ਚੈਨਲ 'ਤੇ ਬਹੁਤ ਲੰਬੀਆਂ ਲੰਬੀਆਂ ਆਪਾਂ ਵੀਡੀਓਜ਼ ਅਪਲੋਡ ਕਰਦੇ ਹਾਂ, ਪਰ ਕਈ ਵਾਰੀ ਕੀ ਹੁੰਦਾ ਕਿ ਕੁਝ ਟਾਈਮ ਦੀ ਕਮੀ ਹੁੰਦੀ ਹੈ ਕਿਸੇ ਕੋਲ, ਜਾਂ ਉਹਨਾਂ ਨੇ ਮੇਨ ਮੇਨ ਪਾਰਟ ਦੇਖਣਾ ਹੁੰਦਾ। ਸੋ ਦੈਟਸ ਵਾਈ ਇੱਕ ਹੋਰ ਚੈਨਲ ਬਣਾਇਆ ਗਿਆ, ਤੁਸੀਂ ਉਹਦੇ 'ਤੇ ਵੀ ਵੀਡੀਓਜ਼ ਨੂੰ ਚੈੱਕ ਕਰ ਸਕਦੇ ਹੋ, ਜਸਟ ਫੋਰ ਯੂਅਰ ਨੌਲੇਜ ਪਰਪਸ ਦੱਸ ਰਿਹਾ, ਜਾ ਕੇ ਚੈੱਕ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਤਦ ਤੱਕ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।